जी अस्सलाम वालेकुम फ्रेंड्स, वेलकम टू यूट्यूब चैनल पंजाबी शौक। दोस्तों जिस तरह के साडे कुछ दोस्त होने ने सानू जिहड़े स्पैशली वुल्फ्स दी वजह नाल फॉलो करते हैं, तो एक हुंदा ना, मैं कहना ना कि जिसको एक लफ्ज़ जिन्हों को सीखिया उस्ताद मोहतरम ने। जो मैनू वुल्फ का जनून का शौक से, मैं उज़ैर भाई ने फॉलो किया, बिल्कुल छोटे जे सिगे उदो एक वीडियो लगाई जो इन्होंने इंपोर्ट करवाई। दोस्तों उज़ैर भाई की मैं वीडियोस देखी, मैं फॉलो किया, इन्होंने देखा कि इन्होंने छोटी जी वीडियोस लगाई सी कि जी मैं जब बाहर से आऊँगा तब तो ये बहुत बड़े हो चुके होंगे, पता नहीं इन्होंने फादर की आवाज़ सी या कहीं आवाज़ सी, तो बड़ा ही जनून सगा कि यार मैं इन्हों वेखा पहुँचा। फिर उज़ैर भाई सानू एफ बी तो मिले, उस फॉलो किया जनाब, तो वुल्फ का शौक बढ़ता गया। मैं दसन लगा कि अज बड़ी खुशी हुई कि उज़ैर भाई के कोल मैं इतने हाज़र होया जनाब। हालांकि बड़े अच्छे इंसान ने, मेरी वालदा फौत हुई, इन्हों पता चलिया, इन्होंने स्पैशली मैंने कॉल की, अफसोस किया वालदा का। उस तो पहले भी साढ़े कॉन्टैक्ट होंगे सके, इनवाइट भी इन्होंने एक दो दफ़ा मैंने किया, मेरी गलती कह लो, मसरूफियत कह लो, काम इस तरह के नहीं आ सके, तो फाइनली अज रब मंजूर सगा। तो इको स्क्रीन पर तुम नज़र आ रहे हैं उज़ैर भाई, मिलवाने उज़ैर भाई के नाल। शौकीन ने अपनी फील्ड के, मैं कहना कि हर कोई बंदा उस्ताद हों, मैं इन्होंने को काफ़ी चीज़ा सीखियाँ इस ब्रीड के मुतलक और इस शौक के मुतलक। जो मैं इस इंटर होया तो उज़ैर भाई ने मैंने गाइड किया कि इस्लान भाई की डाइट देनी है, की करना वा, कि चीज़ तो उन्होंने बचाना वा, किस तरह रखना वा, तो कोशिश करेंगे उन थोड़ा इं गां शेयर करिए, क्योंकि गल् कर लग पी रात पै जाए इतने। अस्सलाम वालेकुम सर जी। जी अस्सलाम भाई, की हाल है? ठीक ठाक यार, अलहमदुलिल्लाह। उज़ैर भाई फर्स्ट ऑफ ऑल बड़ी खुशी हुई कि कैसा लगा लाहौर? लाहौर की तो छोड़ो, लाहौर बड़ी हरी वेखिया, लाहौर भी छोड़ो, बॉस जो अपना एक की कहते ना, जो प्रदेश अपना संगी मिल जाता उस हिसाब से, जो अपनी फील्ड से अपना शौकीन मिल जाए, अपना सीनियर मिल जाए, बड़ा अफसोस हो। एक तो अम्मी का, हाँ जी हाँ जी, सब तो जरूरी चीज़ है। हाँ जी, बाकी रोमियो का, रोमियो बिल्कुल एक्सीडेंट है, बहुत ज्यादा तुम अटैच थी उसके साथ, और वो सर्वाइव नहीं कर सके। जो बंदा किसी जानवर नाल अटैच हो जाता ना, इस तरह की कोई चीज़ हो जाती है, फिर बड़ा दुख होता है। उज़ैर भाई तुम कट के देख लो कि उस तो बाद छाते बैठे रहते ही बैठे, मैं छड़ दिते सके शौक होने तो बाद। मैं बच्चे पालने हक च नहीं है कोई सी चीज़ का भी, मगर मैं लिया, मैं बड़े शौक न पालिया, मैं यूनीक चीज़ है, एक जनून सी शौक से, और ये चीज़ का कैसी लगन कैसा शौक है तड़े तो बाद कोई नहीं जान सकता कि तुम मतलब अपना ऐसी इस सड़ तो पहले दिन इन्वॉल्व हो। तो बाकी बड़ा बड़ी खुशी कि तुम्हारा मुलाकात हुई। मैं कहांगा कि जिड़िया गल्ला साड़ी टैलीफोनी रबता हों ना, वो दोस्तों ना शेयर करो, गप्पा शप्पा तो लगती रहती है यार, वो तो चलता रहता इस वुल्फ डॉग के मुतलक के दोस्त, क्योंकि देखो तुम के अपना जाओगे यूट्यूब से तुम मुख्तलिफ लैंगुएज के मिलनगियाँ, मगर पंजाबी दे साडे जटकियां लोगों ने चीज़ा इस ब्रीड का नॉलेज नहीं होगा। मैं बड़िया वेखदा हाँ गोरिया दी, गोरिया दी भी कई होर जबाना दी सू समझ नहीं लगती की कहते हैं, तो पंजाबी दे जनाब पहली अपनी वीडियो ने, तो जनाब दोस्तों दसो अपनी इस पैक के मुतलक। ए जनाब मेरे को दो किस्म के बेड़ी है, एक तो एक नॉर्थ अमेरिकन टिम्बर वुल्फ, तो अमरीका का अलास्का का नहीं है, बर्फानी पहाड़ी इलाका, दूसरा यूरोप दे गए। पहले मैं यूरोप के मंगवाए थे, हूँ मैं अमरीका तो मंगवाया, जो कला तुम नया वेख रहे हो, चैक कराने अपन दोस्तों 7 महीने का है, माशाल्लाह अल्लाह का शुक्र है कि बाकिया और उन्होंने कद बराबर हो गया, बराबर यानी दो एक होर काट ले, माशाल्लाह जबरदस्त जबरदस्त। तो अच्छा उज़ैर भाई, ये तुसी कितनी की देर तो इस शौक चो डॉग्स दी फील्ड दे विच ते इस वुल्फ लाइन दे विच आया, कितनी की देर हो गई जी? वुल्फ दा शौक तो मैनू बचपन से सी, लेकिन हिम्मत नहीं पड़दी थी, सीधी गल ठीक है ना, इसी तरह ही इसी तरह। हां ए कोई बंदा कोई जंगली चीज पाल रहा हो तो वो फर्क ही, कुत्ते जड़े मर्जी तुसी पाल लो, बेड़िया बेड़िया ही होंदा, कुत्ते कड़े पाले ने, कुत्ता बना ही बंदे वास्ते ऐसा ही है। कुत्तियां जी सब तो ज़्यादा मैंने शौक से बचपन में, शौक से मैंने जर्मन शेपर्ड का, हूँ मैंने बिल्कुल भी शौक नहीं है, क्योंकि मैं थोड़ी जी स्टडी की है, उन्होंने कमर का इशू है, तुम देख रहे हो, बिल्कुल बिल्कुल स्लोपिंग इशू है, इस चीज़ के पाकिस्तानी पैसे बड़े लगते नहीं, ठीक है लगते रहे मैंने कुछ नहीं, लेकिन मैंने यह चीज़ की कि कुत्ता फिटनेस टाइट होना चाहिए, टाइट होना चाहिए, ठीक है ना। दूसरा कुत्ता जो मैंने पसंद आया जो मैं रखिया भी है, वह गुलटेर कुत्ता है, ओ माशाल्लाह बड़ा फिट कुत्ता है, ठीक है बड़ा फिट कुत्ता है, ਸਾਡਾ ਸ਼ਰੀਰ ਦਾ ਡਿਗਰੀ ਕੋਈ ਨਹੀਂ ਹੈ, ਘੁੰਮਦਾ ਨਹੀਂ ਹੈ, ਤੁਸੀਂ ਇਹ ਵੇਖ ਲਓ ਇਹ ਡੌਗ ਸ਼ੋ ਜੇ ਡੱਬੇ 'ਚ ਘੁੰਮਦਾ ਨਹੀਂ ਹੈ, ਲੇਕਿਨ ਕੁੱਤਾ ਫਿੱਟਾ ਹੋਏਗਾ, ਇਦਾਂ ਹੀ ਹੈ, ਮਰਦਾਂ ਦਾ ਕੁੱਤਾ ਹੈਗਾ, ਠੀਕ ਹੈ ਨਾ, ਕੋਈ ਸ਼ੱਕ ਨਹੀਂ ਹੈਗਾ। ਤੋ ਉਹ ਵਾਲੀ ਮੈਂ ਉਹ ਹੀ ਰੱਖਿਆ ਹੈ, ਪੇਰ ਰੱਖਿਆ ਹੈ, ਆ ਤੁਸੀਂ ਰੱਖਿਆ ਮਾਸ਼ਾਅੱਲਾ, ਤੋ ਉਸ ਤੋ ਨੈਕਸਟ ਸਟੈਪ ਤੁਹਾਡਾ ਵੁਲਫ ਵਾਲੀ ਸਾਈਡ ਤੇ, हाँ वुल्फ वाली साइड से। अच्छा गुलटेर ताड़े किधर गए? ए ताड़े गुलटेर तो बड़े मशहूर सी लगदे बंदे, ऑल पाकिस्तान सी ना, मास्टर सी, हाँ जी हाँ जी, माशाल्लाह खड़े कानाच सी,
ਠੀਕ ਹੈ ਨਾ, ਬਿਲਕੁਲ ਉਸੀ ਹਾਈਟ ਦਾ ਜੀ, ਠੀਕ ਹੈ ਨਾ, ਔਰ ਫੀਤਾ ਮਾਰ ਕੇ ਮੈਂ ਤੇ ਕਿਸੇ ਵੀ ਭਰਾ ਨੂੰ ਕਹਿੰਦਾ ਤੁਸੀਂ ਆ ਕੇ ਇੱਥੇ ਫੀਤੇ ਮਾਰ ਲਓ, ਤੁਹਾਡੀ ਆਪਣੀ ਫੀਤਾ ਵੀ ਲੋਹੇ ਵਾਲਾ, ਮੇਰੀ ਗੱਲ ਨਾ ਮੰਨੋ, ਹਾਂਜੀ ਮੇਰੀ ਗੱਲ ਨਾ ਮੰਨੋ, ਇੱਥੇ ਆ ਕੇ ਫੀਤਾ ਮਾਰੋ ਕੋਈ ਗੱਲ ਨਹੀਂ, ਠੀਕ ਹੈ ਨਾ, ਤੁਸੀਂ ਵੀ ਆਏ ਕੋਈ ਹੋਰ ਭਰਾ ਨਾ ਕਰਨਾ ਚਾਹੁੰਦਾ ਕੋਈ ਗੱਲ ਨਹੀਂ। ਦੂਸਰੀ ਗੱਲ ਹੈ ਕਿ ਜੀ ਮੇਰੇ ਕੋਲ ਮਾਸਟਰ ਸੀ, ਠੀਕ ਹੈ ਨਾ, ਮਾਸ਼ਾਅੱਲਾ 30 ਇੰਚ ਤਾਂ ਅਸੀਂ ਖੜੇ ਕਰਨਾ, ਪਿਓਰ ਵਾਈਟ ਇੰਚ, ਪਿਓਰ ਵਾਈਟ, ਛੋਟੀ ਟੇਲ, ਹਾਂ ਜੋ ਬੰਦਾ ਕਹਿੰਦਾ ਜੀ ਟੇਲ ਹੈਗੀ, ਚਿਮੜੀ ਸਾਰਾ ਕੁਛ ਓਵਰਆਲ ਸੀ, ਠੀਕ ਹੈ ਨਾ, ਉਹਦੀ ਪਿਛਲੇ ਸਾਲ ਡੈਥ ਹੋ ਗਈ, ਇਹਨਾਂ ਨੂੰ ਇਸੇ ਕਰਕੇ ਸਾਨੂੰ ਅੱਜ ਦੇਖਣ 'ਚ ਨਜ਼ਰ ਨਹੀਂ ਆ ਰਿਹਾ, ਉਹ ਨਹੀਂ ਹੈਗਾ ਸਾਡੇ ਕੋਲ ਅੱਜ। ਤੁਹਾਡੇ ਤਾਂ ਬੜੇ ਮਸ਼ਹੂਰ ਚੱਲਦੇ ਆ ਰਹੇ ਸੀਗੇ ਆ ਗੁਲਟੇਰ ਜਿਹੜੇ ਨੇ ਆਪਣਾ, ਹਾਂ ਬਸ ਯਾਰ ਹੁਣ ਗੁਲਟੇਰ ਦਾ ਗਰੁੱਪ ਜੋ ਹੈਗਾ ਨਾ, ਜੋ ਵੱਡੇ ਗੁਲਟੇਰਾਂ ਦਾ ਸ਼ੌਕ ਕਰਦੇ, ਮੈਨੂੰ ਛੋਟੇ ਪਸੰਦ ਨਹੀਂ ਹੈ, ਠੀਕ ਹੈ ਨਾ, ਇਨਸ਼ਾਅੱਲਾ ਤਾਲਾ ਤੁਹਾਨੂੰ ਵੀ ਇਸ ਲਾਈਨ ਵਿੱਚ ਲੈ ਕੇ ਆਵਾਂਗੇ ਅਸੀਂ, ਗੁਲਟੇਰ ਦੀ ਲਾਈਨ 'ਚ ਮੈਂ ਵੜ ਗਿਆ ਆਲਰੇਡੀ ਬਸ, ਨਹੀਂ ਤੁਹਾਡਾ ਮਾਸ਼ਾਅੱਲਾ ਅੱਛਾ ਹੈ, ਕੀ ਨਾਮ ਹੈ, ਮੌਨਸਟਰ, ਮੌਨਸਟਰ, ਹਾਂ ਉਹ ਬੱਚੇ ਨਾਲ ਵੀ ਖੇਡਦਾ ਰਹਿੰਦਾ ਤੁਹਾਡਾ, ਮੇਰਾ ਖਿਆਲ ਹੈ ਨੈਫਿਊ ਹੈਗਾ ਹੀ ਐਸਾ, ਨੈਫਿਊ ਬਿਲਕੁਲ। ਤੋ ਹੁਣ ਤੁਸੀਂ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਮੇਰੇ ਕਿਉਂ ਨਹੀਂ ਤੁਸੀਂ ਭਰਾ ਸਾਡੇ ਯਾਰ, ਮੁਹੱਬਤ ਪੂਰੀ ਪੂਰੀ ਹੈਗੀ। ਅੱਛਾ ਦੱਸੋ ਕਿ ਤੁਸੀਂ ਕੀ ਸਵਾਲ ਪੁੱਛਣਾ ਚਾਹੁੰਦੇ ਹੋ? ਅੱਛਾ ਸਵਾਲ ਹੈ ਸਭ ਤੋਂ ਪਹਿਲੇ ਕਿ ਇਹਦੇ ਮੁਤਲਕ ਕਿ ਇੱਕ ਦੇਖੋ ਨਾ, ਮੈਂ ਰੱਖਿਆ ਮੇਰਾ ਐਕਸਪੀਰੀਅੰਸ ਆ ਥੋੜ੍ਹਾ ਵਾ ਤੁਹਾਡੇ ਨਾਲੋਂ, ਕਿਤੇ ਜ਼ਿਆਦਾ ਥੋੜ੍ਹਾ ਵਾ, ਕਿ ਇਹਦੀ ਦੱਸੋ ਲੋਕਾਂ ਨੂੰ ਕਿ ਇਹ ਕੀ ਚੀਜ਼ ਆ, ਇਹਦੀ ਚਸ ਕੀ ਹੈ, ਇਹਦਾ ਸਵਾਦ ਕੀ ਹੈ, ਇਹਦਾ ਰੱਖਣ ਦਾ ਮਜ਼ਾ ਕੀ ਆ, ਅਤੇ ਇਹਦੀ ਡਾਇਟ ਕੀ ਹੈ? ਪਹਿਲੀ ਗੱਲ ਤਾਂ ਹੈ ਕਿ ਇਹ ਚਸ ਤੋਂ ਬਾਅਦ ਵਿੱਚ ਆਉਂਦੀ, ਪਹਿਲੇ ਰਿਸਪੋਂਸੀਬਿਲਟੀ ਹੈਗੀ, ਬਿਲਕੁਲ ਇਸੇ ਤਰ੍ਹਾਂ, ਠੀਕ ਹੈ ਨਾ, ਕਿ ਤੁਸੀਂ ਇੱਕ ਚੀਜ਼ ਆਪਣੇ ਘਰ 'ਚ ਲਿਆਉਂਦੇ ਹੋ, ਜਾਨਵਰ ਹੈਗਾ, ਬੇਜ਼ੁਬਾਨ ਚੀਜ਼ ਹੈਗਾ, ਤੁਹਾਡੀ ਤੁਹਾਡਾ ਫਰਜ਼ ਬਣਦਾ ਕਿ ਉਹਨੂੰ ਸਹੀ ਟਾਈਮ 'ਤੇ ਖਾਣਾ ਦਿਓ, ਉਹਦਾ ਧਿਆਨ ਰੱਖੋ, ਹਾਂਜੀ, ਠੀਕ ਹੈ ਨਾ। ਤੋ ਜੋ ਬੇੜੀਆਂ ਦੀ ਗੱਲ ਆਉਂਦੀ ਹੈ, ਗੁਲਟੇਰਾ ਰੱਖਿਆ, ਸਾਰੇ ਕੁੱਤੇ ਰੱਖੇ, ਪਿਟਬੁੱਲ ਵੀ ਰੱਖੇ ਸੀ ਪਹਿਲੇ, ਤੋ ਬੋਲੀ ਵੀ ਰੱਖੇ ਸੀ, ਇਹ ਥੋੜ੍ਹੇ ਜਿਹੇ ਨਾ, ਇਹ ਸਮਝ ਲਓ ਕਿ ਇਹ ਜੰਗਲੀ ਜਾਨਵਰ ਹੈਗੇ, ਇਹਨਾਂ ਨੂੰ ਸਮਝਣਾ ਪੈਂਦਾ, ਠੀਕ ਹੈ ਨਾ, ਇਸ ਤਰ੍ਹਾਂ ਨਹੀਂ ਹੈ ਕਿ ਜਿਸ ਤਰ੍ਹਾਂ ਬਿੱਲੀ ਹੁੰਦੀ ਆਪਣੇ ਮੂਡ 'ਚ ਆਉਂਦੀ ਹੈ, ਨਹੀਂ ਆਉਂਦੀ, ਠੀਕ ਹੈ ਨਾ, ਔਰ ਉਸ ਟਾਈਪ ਦਾ ਹਿਸਾਬ ਹੈ। ਤੋ ਖਾਣੇ ਪੀਣੇ 'ਚ ਤੁਸੀਂ ਇਹ ਚੀਜ਼ਾਂ ਨਹੀਂ ਦੇ ਸਕਦੇ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਤੁਸੀਂ ਮੈਨੂੰ ਪੁੱਛਿਆ ਸੀ ਫੋਨ ਕਰਕੇ ਕਿ ਜੀ ਦੱਸੋ ਮੈਨੂੰ ਜ਼ਹਿਰ ਬਾਈ ਕਿਸ ਤਰੀਕੇ ਨਾਲ ਉਹਨੂੰ ਡਾਇਟ ਦੇਣੀ, ਮੈਂ ਕਿਹਾ ਜੀ ਸਭ ਤੋਂ ਪਹਿਲੇ ਇਹ ਗੱਲ ਹੈ, ਇਹਨੂੰ ਕੁੱਤਾ ਟ੍ਰੀਟ ਨਾ ਕਰੋ, ਇਸੇ ਤਰ੍ਹਾਂ ਹੀ ਤੁਸੀਂ ਦੁੱਧ ਰੋਟੀ ਵਾਲਾ ਹਿਸਾਬ ਕਿਤਾਬ ਨਹੀਂ ਕਰ ਸਕਦੇ, ਹਾਂਜੀ, ਜਿਸ ਤਰ੍ਹਾਂ ਜੰਗਲ ਸ਼ਿਕਾਰ ਕਰਕੇ ਕੱਚਾ ਗੋਸ਼ ਖਾਣਾ, ਇਹਨੇ ਆਪ ਜ਼ਿਬਾ ਕਰਕੇ ਕੱਚਾ ਗੋਸ਼ ਖਿਲਵਾਉਣਾ ਖਿਲਵਾਉਣਾ ਸਹੀ ਮਤਲਬ ਇਹ ਇਹਦੇ ਅੰਦਰ ਕੋਈ ਬਹਿਸ ਇਸ ਲਈ ਨਹੀਂ ਹੈ ਕਿਉਂਕਿ ਜਦੋਂ ਅੱਲਾਹ ਤਾਲਾ ਨੇ ਇਹ ਡਾਇਟ ਉਹਨਾਂ ਦੀ ਰੱਖੀ ਹੋਈ ਹੈ, ਇਸੇ ਤਰ੍ਹਾਂ ਹੀ ਅਸੀਂ ਉਹਨੂੰ ਚੇਂਜ ਨਹੀਂ ਕਰ ਸਕਦੇ, ਅਸੀਂ ਨਹੀਂ ਚੇਂਜ ਕਰ ਸਕਦੇ। ਕੁੱਤੇ ਦੇ ਵਿੱਚ ਸਾਡੇ ਬਿਮਾਰੀਆਂ ਜ਼ਿਆਦਾ ਤਾਂ ਹੀ ਆਉਂਦੀਆਂ ਪਾਕਿਸਤਾਨ ਦੇ ਵਿੱਚ ਕਿ ਲੋਕ ਇਹਨੂੰ ਅਸੀਂ ਦੁੱਧ ਰੋਟੀ 'ਤੇ ਲੈ ਜਾਂਦੇ ਹਾਂ, ਇਹਨਾਂ ਦੀ ਯਾਰ ਲੋਕ ਇੱਥੇ ਮਸਲਾ ਹੈ ਕਿ ਐਜੂਕੇਸ਼ਨ ਦੀ ਥੋੜ੍ਹੀ ਜਿਹੀ ਕਮੀ ਪੇਸ਼ੀ ਹੈਗੀ ਹੈ, ਸਹੀ ਗੱਲ ਹੈ, ਲੋਕ ਰਿਸਰਚ ਨਹੀਂ ਕਰਦੇ ਚੀਜ਼ ਨੂੰ, ਲੋਕ ਰਿਸਰਚ ਬਸ ਇੱਕ ਉਸਤਾਦ ਨੇ ਦੱਸ ਦਿੱਤਾ ਹੈਗਾ, ਮੈਂ ਇੰਜ ਕਰਕੇ ਟੁਰ ਪਿਆ, ਬਸ ਉਹ ਸਾਰੇ ਆਉਂਦੇ ਮਗਰ, ਇਸ ਤਰ੍ਹਾਂ ਮਸਲਾ, ਇਸੇ ਤਰ੍ਹਾਂ। ਤੋ ਚਲੋ ਠੀਕ ਹੈ, ਮੈਂ ਇਹ ਨਹੀਂ ਕਰ ਰਿਹਾ ਕਿ ਨੈਗੇਟਿਵ ਗੱਲ ਹੈ, ਠੀਕ ਹੈ, ਜੋ ਬੰਦਾ ਜਿਸ ਨਾਲ ਖੁਸ਼ ਹੈਗਾ, ਲੇਕਿਨ ਇਹ ਤੌਰ ਤਰੀਕੇ ਮੇਰੇ ਮੈਂ ਇਹਨੂੰ ਨਹੀਂ ਚੇਂਜ ਕਰਨਾ ਚਾਹੀਦਾ, ਸਾਰੀ ਬਾਤ ਦੇਖੋ ਨਾ, ਇੱਕ ਹਰ ਚੀਜ਼ ਅਪਡੇਟ ਹੁੰਦੀ ਹੈ, ਬੰਦੇ ਨੂੰ ਉਹਦੇ ਨਾਲ ਦੇਖਣਾ ਚਾਹੀਦਾ ਕਿ ਯਾਰ ਆਪਣੇ ਇਰਦ ਗਿਰਦ ਕੰਟਰੀਆਂ ਹੀ ਦੇਖੋ, ਦੋਸਤਾਂ ਨਾਲ ਗੱਲ ਸ਼ੇਅਰ ਪੁੱਛਣ, ਯਾਰ ਬਾਈ ਕੋਈ ਹਰਜ ਨਹੀਂ, ਮੈਂ ਤੁਹਾਨੂੰ ਕਾਲ ਕੀਤੀ, ਰਾਬਤਾ ਕੀਤਾ, ਤੁਸੀਂ ਮੈਨੂੰ ਗਾਇਡ ਕੀਤਾ, ਮੈਨੂੰ ਕਾਫੀ ਚੀਜ਼ਾਂ ਪਤਾ ਚੱਲੀਆਂ ਕਿ ਯਾਰ ਵਾਕਈ ਇਹਨੂੰ ਅਸੀਂ ਜੇ ਕਹੀਏ ਕਿ ਅਸੀਂ ਘਰ ਰੱਖ ਲਿਆ ਤਾਂ ਹੁਣ ਇਹਨੂੰ ਕੁੱਤਾ ਬਣਾ ਕੇ ਰੱਖ ਲਈਏ ਤਾਂ ਉਹ ਚੀਜ਼ ਦਾ ਮਜ਼ਾ ਨਹੀਂ ਹੈਗਾ। ਅਬ ਦੇਖੋ ਨਾ, ਮੇਰੇ ਕੋਲ ਅੱਲਾ ਦਾ ਸ਼ੁਕਰ ਹੈ ਅਮਰੀਕਾ, ਬਰਤਾਨੀਆ, ਰੂਸ, ਯੂਰਪ, ਇਹ ਜਿੰਨੇ ਵੀ ਮੁਲਕਾਂ ਨੇ ਨਾ, ਇਹ ਸਾਰੇ ਜਿੰਨੇ ਵੀ ਵੋਲਫ ਵਾਲੀ ਕਮਿਊਨਿਟੀ ਹੈ ਨਾ, ਉਹ ਮੇਰੇ ਨਾਲ ਰਾਬਤੇ 'ਚ ਸਾਰਿਆਂ ਨਾਲ ਅਟੈਚ, ਮੇਰਾ ਖਿਆਲ ਹੈ, ਮੈਂ ਜੈਨੂਇਨ ਗੱਲ ਕਰ ਰਿਹਾ, ਇਸ ਤਰ੍ਹਾਂ ਕੋਈ 500 ਬੰਦਾ ਜੋ ਹੈ ਨਾ ਅੰਗਰੇਜ਼, ਉਹ ਮੇਰੇ ਨਾਲ ਰਾਬਤੇ 'ਚ ਹੈਗਾ, ਤੋ ਮੈਂ ਉਹਨਾਂ ਕੋਲ ਸਿੱਖਣਾ ਹੈਗਾ, ਸਿੱਖਣਾ ਬਿਲਕੁਲ, ਤੁਸੀਂ ਕਿਸ ਤਰ੍ਹਾਂ ਕਰ ਰਹੇ ਹੋ, ਅਸੀਂ ਕਿਸ ਤਰ੍ਹਾਂ ਕਰ ਰਹੇ ਹਾਂ, ਤਰੀਕਾ ਵੇਖ ਕੇ ਮੈਂ ਚਾਹਨਾ ਕਿ ਉਹ ਤਰੀਕਾ ਕਰ ਮੈਂ ਕਰਾਂ, ਜ਼ਾਹਰੀ ਬਾਤ ਹੈ, ਤੋ ਫਿਰ ਇੱਥੇ ਮੈਨੂੰ ਕੋਈ ਬੋਲੀ ਰੱਖ ਕੇ ਕੋਈ ਮਸ਼ਵਰਾ ਦੇ ਕੇ ਜੀ ਤੁਸੀਂ ਬੇੜੀ ਇੰਜ ਰੱਖੋ ਤਾਂ ਫਿਰ ਉਹ ਤੋਂ ਬਾਅਦ ਕੀ ਗੱਲ ਹੈ, ਉਹ ਤਾਂ ਗੱਲ ਗਲਤ ਆ। ਅੱਛਾ ਬਸ ਇਹ ਬੋਲੀਆਂ ਵਾਲੇ ਕਹਿੰਦੇ ਨੇ ਕਿ ਮੈਂ ਵੇਖਿਆ ਵੀ ਹੈ ਉਹਦੀ ਡਾਇਟ ਜਿਹੜੀ ਹੈ ਨਾ, ਵੱਲਾ ਆਲਮ ਸਾਡੀ ਨੇ ਆਪਣਾ ਪਾਕਿਸਤਾਨੀ ਬਰੀਡ ਆ, ਉਹਦੀ ਡਾਇਟ 'ਚ ਦੁੱਧ ਲਾਜ਼ਮੀ ਸ਼ਾਮਿਲ ਹੁੰਦਾ, ਉਹ ਦੁੱਧ ਪੀਂਦਾ ਵਾ ਅਤੇ ਸਟਰੋਂਗ ਵੀ ਵਾਕਈ ਰਹਿੰਦਾ, ਉਹ ਮੈਂ ਰਿਜ਼ਲਟ ਵੇਖੇ ਵੀ ਨੇ ਕਿ ਦੁੱਧ ਪੀ ਕੇ ਬਣਦੇ ਵੀ ਵਾਕਈ, ਮਗਰ ਇਹ ਇੱਕ ਬਰੀਡ ਹੋਰ ਆ, ਜਾਨਵਰ ਹੋਰ ਆ, ਇੱਕ ਚੀਜ਼ ਹੋਰ ਆ। ਫਿਰ ਅੱਗੇ ਗੱਲ ਕਰੀਏ ਇਹਨਾਂ ਦੇ ਮਾਹੌਲ ਦੇ ਲਿਹਾਜ਼ ਨਾਲ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਬਰਫਾਂ 'ਤੇ ਹੁੰਦੇ ਨੇ ਅਤੇ ਉੱਥੇ ਹਰ ਇੱਕ ਲਾਸਾ ਸਰਦੀ ਪੈਂਦੀ ਹੈ, ਤੁਸੀਂ ਇੱਥੇ ਤੁਸੀਂ ਟੂਰ ਕਰੋ, ਠੀਕ ਹੈ ਨਾ, ਇਹ ਵੈਸੇ ਮੇਰੇ ਘਰ ਦੇ ਪਿੱਛੇ ਹੈਗਾ ਲੋਨ ਹੈਗਾ, ਲੇਕਿਨ ਇਹਨੂੰ ਮੈਂ ਨਾ ਥੋੜ੍ਹਾ ਜਿਹਾ ਪਹਾੜੀ ਏਰੀਆ ਬਣਾ, ਪਹਾੜੀ ਏਰੀਆ ਬਣਾ ਦਿੱਤਾ, ਦਰਖਤ ਵਗੈਰਾ ਕਰ ਦਿੱਤੇ ਹੈਗੇ, ਹਾਂਜੀ ਹਾਂਜੀ, ਕਿ ਤੁਸੀਂ ਇਸ ਤਰ੍ਹਾਂ ਕਰਕੇ ਨਾ ਜਿਵੇਂ ਜੰਗਲ ਦਾ ਮਾਹੌਲ ਬਣਾਇਆ ਗਿਆ, ਇਹ ਜਦੋਂ ਅਗਲੀ ਇਹਨਾਂ ਨੂੰ ਫੀਲ ਹੋ ਕਿ ਮੈਂ ਅਸੀਂ ਕੈਦੀ 'ਚ ਨਹੀਂ, ਕੈਦੀ 'ਚ ਨਹੀਂ ਹੈਗੇ, ਹਾਂ ਅਸੀਂ ਆਪਣੇ ਏਰੀਏ ਦੇ ਵਿੱਚ ਹੈ, ਇਸ ਤਰ੍ਹਾਂ ਜ਼ਬਰਦਸਤ, ਇਸ ਤਰ੍ਹਾਂ ਕਰਕੇ, ਯਾਨੀ ਜੇ ਹੁਣ ਸਿੰਗਲ ਜਿੱਦਾਂ ਮੈਂ ਤਾਂ ਬੜਾ ਔਖਾ ਰੱਖਿਆ ਸੀ, ਮੈਂ ਤਾਂ ਬਸ
ਇਹ ਚੜ੍ਹਦਾ ਸੀ ਅਲੱਗ ਉੱਪਰ ਇਹਨੇ ਜਾਣਾ ਛਾਲ ਮਾਰਨੀ ਵਾਪਸ ਛਾਲ ਮਾਰਨੀ ਬੜੀ ਹੈਗੀ ਇਹਨਾਂ ਦੀ ਹਾਂਜੀ ਬਹੁਤ ਲੱਚੀ ਫਿਰ ਉਸ ਤੋਂ ਇਲਾਵਾ ਇਹ ਪਵਾਂ ਜਿਹੜੇ ਪਾਕਿਸਤਾਨੀ ਵੁਲਫ ਨੇ ਹਾਈਟ ਬਿਸ਼ਾ ਕੇ ਛੋਟੀ ਆ ਮਗਰ ਪਾਵਰ ਬੜੀ ਇਹਨਾਂ ਵਿੱਚ ਯਾਨੀ ਕਿ ਨਹੀਂ ਇਹ ਵੀ ਲੱਚਕ ਬਹੁਤ ਤੇਜ਼ ਹੈਗੇ ਨਹੀਂ ਮੈਂ ਵੈਸੇ ਗੱਲ ਕਰ ਰਿਹਾ ਕਿ ਉਹ ਛੋਟੇ ਜ਼ਰੂਰ ਨੇ ਬੋਲੇ ਕਿ ਆਮ ਕੁੱਤੇ ਦੀ ਨਿਸਬਤ ਇਹਦੀ ਨਿਸਬਤ ਵਾਕਿਆ ਸੀ ਵਾਕਿਆ ਸੁਣੀ ਦੇ ਸੀ ਕਿ ਭੇਡਾਂ ਲਾ ਜਾਂਦੇ ਆ ਦੀਵਾਰ ਟੱਪ ਕੇ ਚਲੇ ਜਾਂਦੇ ਹੈਗੇ ਆ ਤੇ ਜੇ ਇਹਨਾਂ ਦੀ ਰੋਮੀਆ ਦੇ ਦੰਦ ਨਹੀਂ ਵੇਖੇ ਕਿਸ ਤਰ੍ਹਾਂ ਕੁੰਡੇ ਬਾਹਰੋਂ ਕਿਸੇ ਕਿੰਨੇ ਕੁ ਲੰਬੇ ਹੁੰਦੇ ਹਾਂਜੀ ਅੱਜ ਤੱਕ ਇੰਨੇ ਕੁੱਤੇ ਦੇਖੇ ਨੇ ਉਹਨਾਂ ਉਹਨਾਂ ਨਾਲੋਂ ਵੀ ਰਾਸ਼ਕੀ ਇਹਨਾਂ ਦੀ ਵੱਡੀਆਂ ਸੀ ਇੱਥੋਂ ਤੱਕ ਮੈਨੂੰ ਕਈ ਬੰਦਿਆਂ ਨੇ ਬੁਲੀ ਵਾਲੇ ਨੇ ਕਿਹਾ ਯਾਰ ਕ੍ਰਾਸ ਕਰਾ ਕੇ ਨਾ ਅਸੀਂ ਤੇਰੇ ਰੋਮੀਆ ਕੋ ਗੁੱਤੀ ਕ੍ਰਾਸ ਕਰਾਉਣੀ ਹੈ ਅਸੀਂ ਅੱਗੇ ਲੜਾਈ ਵਾਸਤੇ ਕੁੱਤੇ ਤਿਆਰ ਕਰਨੇ ਮੈਂ ਕਿਹਾ ਯਾਰ ਕੀ ਕਰਾਂ ਹਾਂ ਕੋਈ ਨੈਚੁਰਲ ਕੋਈ ਬਰੀਡ ਤੌਰ ਤੇ ਮਿਲਦੀ ਹੋਵੇ ਤੇ ਜੇ ਇਹ ਹੁਣ ਲੋਕਲ ਆਪਣੀਆਂ ਬਰੀਡ ਨਾਲ ਅਸੀਂ ਇਹਨੂੰ ਬਘਿਆੜੀ ਨਾਲ ਜਾਂ ਅਲਸੇਸ਼ਨ ਨਾਲ ਇਹਨਾਂ ਦੀ ਅੱਗੇ ਬਰੀਡ ਕਰਵਾਈਏ ਤਾਂ ਕਿਸ ਤਰ੍ਹਾਂ ਦੇ ਬੱਚੇ ਅਸੀਂ ਐਕਸਪੈਕਟ ਕਰ ਸਕਦੇ ਹਾਂ ਯਾਰ ਉਸ ਚੀਜ਼ ਦੇ ਖਿਲਾਫ ਹੈਗੇ ਆ ਕਿ ਤੁਸੀਂ ਉਹਦੀ ਵੀ ਬਰੀਡ ਖਰਾਬ ਕਰੋਗੇ ਜਰਮਨ ਸ਼ੈਪਰਡ ਜੋ ਵੀ ਤੁਸੀਂ ਲਾਓਗੇ ਇਹਨਾਂ ਦੀ ਵੀ ਬਰੀਡ ਖਰਾਬ ਕਰੋਗੇ ਨਹੀਂ ਇੱਕ ਪੁਰਾਣੇ ਆਪਣੇ ਚੱਲਦੇ ਆ ਰਹੇ ਸੀ ਜ਼ਹਿਰ ਭਾਈ ਜਿਸ ਤਰ੍ਹਾਂ ਅਸੀਂ ਦੇਖਦੇ ਆਏ ਆਪਣੇ ਗਾਉਂ ਦੇ ਇਲਾਕੇ ਜਿੱਧਰ ਖੁਸ਼ਾਬ ਵਾਲੀ ਸਾਈਡ ਸਾਡੇ ਲੋਕ ਨਾ ਉਦੋਂ ਵੁਲਫ ਹੈਗੇ ਸੀ ਜੰਗਲਾਂ 'ਚ ਸਾਡੇ ਮਤਲਬ ਅਜ਼ੀਜ਼ਾਂ ਨੇ ਜਾਣਨ ਵਾਲਿਆਂ ਨੇ ਜਾਂ ਮਾਮੂ ਮੇਰੇ ਬੜਾ ਸ਼ੌਕ ਕਰਦੇ ਰਹੇ ਇਹਨਾਂ ਨੂੰ ਜੰਗਲਾਂ 'ਚ ਲਿਆ ਕੇ ਨਾ ਕੁੱਤੀ ਬੰਨ ਦੇਣ ਲੇਕਿਨ ਤੁਸੀਂ ਅਵੇ ਕਿਹੜਾ ਨਤੀਜਾ ਕੀ ਹੋਇਆ ਵੋਲਫ ਦੀ ਪਾਪੂਲੇਸ਼ਨ ਕਿੰਨੀ ਤੁਸੀਂ ਘੱਟ ਕਰ ਦਿੱਤੀ ਉਹ ਤਾਂ ਮਾਰ ਦਿੱਤੇ ਨੇ ਨਾ ਜ਼ਾਹਰੀ ਗੱਲ ਆ ਉਹ ਤਾਂ ਹੁਣ ਜ਼ਾਹਰੀ ਜੇ ਤੁਸੀਂ ਮੀਟਿੰਗ ਵੀ ਕਰਾਉਂਦੇ ਹੋ ਤੁਸੀਂ ਦੂਸਰੀ ਲਾਈਨ 'ਤੇ ਲੈ ਜਾਂਦੇ ਹੋ ਉੱਥੇ ਵੀ ਪਾਪੂਲੇਸ਼ਨ ਜੋ ਹੈ ਨਾ ਔਰ ਦੂਸਰੀ ਇਹ ਗੱਲ ਹੈ ਕਿ ਸਭ ਤੋਂ ਪਹਿਲੇ ਕਿ ਜੋ ਲੋਕ ਕਹਿ ਰਹੇ ਕਿ ਜੀ ਅਸੀਂ ਕ੍ਰਾਸਿੰਗ ਕਰਵਾਉਣੀ ਅਸੀਂ ਬੇੜੀਆਂ ਲੈਣਾ ਜਨੂਨ ਤਾਂ ਹਰ ਬੰਦੇ ਤੋਂ ਹੁੰਦਾ ਠੀਕ ਹੈ ਨਾ ਫਿਲਮਾਂ ਹਰ ਬੰਦੇ ਵੇਖਦੇ ਹਾਂਜੀ ਫਿਲਮਾਂ ਹਰ ਬੰਦੇ ਲੇਕਿਨ ਗੱਲ ਹੈ ਕਿ ਜਦੋਂ ਮੇਰੇ ਕੋਲ ਕੋਈ ਬੰਦਾ ਕਹਿੰਦਾ ਯਾਰ ਤੁਸੀਂ ਬੱਚੇ ਦਾ ਕੀ ਹਿਸਾਬ ਤਾ ਪਰ ਮੈਂ ਕਿਹਾ ਮੇਰੀ ਗੱਲ ਸੁਣੋ ਪਹਿਲੇ ਤੁਸੀਂ ਮੈਂ ਕੋਈ 10 ਸਵਾਲ ਪੁੱਛਣਾ ਹੈਗਾ ਉਹਨਾਂ ਨੂੰ ਮੈਂ ਚੈੱਕ ਕਰਨਾ ਹੈਗਾ ਇਹਨਾਂ ਨੂੰ ਵਾਕਈ ਪਤਾ ਵੀ ਹੈ ਕਿ ਨਹੀਂ ਸਹੀ ਹੈ ਕਿਉਂਕਿ ਬੱਚਾ ਉੱਥੇ ਜਾ ਕੇ ਰੁੱਲ ਜਾਂਦਾ ਰੁੱਲ ਜਾਂਦਾ ਉਸ ਤੋਂ ਇਲਾਵਾ ਜੇ ਕੁੱਤੀ ਲਵਾਉਣੀ ਆ ਸੇ ਤਾਂ ਦੂਰ ਦੀ ਗੱਲ ਹੈ ਤਾਂ ਮੈਂ ਜਦੋਂ ਬੱਚਾ ਵੀ ਦੇਣਾ ਹੈਗਾ ਨਾ ਤਾਂ ਮੈਂ 10 ਸਵਾਲ ਕਿਉਂਕਿ ਮੈਂ ਚਾਹ ਰਿਹਾ ਕਿਉਂਕਿ ਇਹ ਨਾ ਯਕੀਨ ਕਰੋ ਇਹਨਾਂ ਨਾਲ ਬੜਾ ਪਿਆਰ ਹੈਗਾ ਮੈਨੂੰ ਟਾਈਮ ਗੁਜ਼ਾਰਨਾ ਜਾਨਵਰ ਹੈਗੇ ਨਾ ਫੈਮਿਲੀ ਟਾਈਪ ਬਣ ਜਾਂਦੇ ਜ਼ਹਿਰ ਬਾਈ ਕਿੰਨੀ ਆਪਣਾ ਏਜ ਦੀ ਇਸ ਟਾਈਮ ਤੁਹਾਡੇ ਕੋਲ ਇਹ ਹੋ ਚੁੱਕੇ ਨੇ ਸਾਰੇ ਜਿਹੜੇ ਬੜੇ ਨੇ ਅਡਲਟ ਜਿਹੜੇ ਨੇ ਬਲੈਕ ਤੋਂ ਇਲਾਵਾ ਜੋ ਬਲੈਕ ਹੈਗਾ ਉਹ 7 ਮਹੀਨੇ ਦਾ ਹੈਗਾ 7 ਮਹੀਨੇ ਦਾ ਉਹ ਮਾਸ਼ਾਅੱਲਾ ਕੱਦ ਕਾਫੀ ਅੱਛਾ ਹੈ ਮੇਰਾ ਖਿਆਲ ਹੈ ਜਾ ਰਿਹਾ ਮਾਸ਼ਾਅੱਲਾ ਹਾਂ ਕੁਛ 2.5-3 ਇੰਚ ਤਾਂ ਹੋ ਗਿਆ ਠੀਕ ਹੈ ਨਾ ਤਾਂ ਪਤਾ ਨਹੀਂ ਹੈ 2 ਇੰਚ ਹੋਰ ਕਢਾ ਲਏ ਕੀ ਕਰੇ ਆ ਤੂੰ ਟਾਈਮ ਹੀ ਦੱਸੇਗਾ ਬਾਕੀ ਜੋ ਹੈ ਇਹਦਾ ਨਾਮ ਫਾਈਲਨ ਹੈਗਾ ਨੌਰਥ ਅਮੈਰੀਕਨ ਟਿੰਬਰ ਵੁਲਫ ਹੈਗਾ ਫਾਈਲਨ ਜ਼ਬਰਦਸਤ ਤਾਂ ਬਾਕੀ ਕੌਂਡਰੀ ਔਰ ਨੀਰੋ ਇਹ ਦੂਸਰੇ ਮੇਰੇ ਨਾਰੇ ਹੈਗੇ ਇਹਨਾਂ ਦੀ ਹਾਂ ਇਹਨਾਂ ਦੀ 4 ਸਾਲ ਉਮਰ ਹੋ ਗਈ ਹੁਣ ਇਹ ਦੋਵੇਂ ਭਾਈ ਨੇ ਇਹ ਦੋਨੋਂ ਭਾਈ ਇਕੱਠੇ ਇੱਕ ਮਾਂ ਬਾਪ ਦੇ ਬੱਚੇ ਨੇ ਇੱਕ ਮਾਂ ਬਾਪ ਫੀਮੇਲ ਨਾਲ ਤੁਸੀਂ ਅਲੱਗ ਮੰਗਵਾਈਆਂ ਸੀ ਫੀਮੇਲ ਮੈਂ ਕੁਝ ਹੋਰ ਮੰਗਵਾਈ ਹਾਂਜੀ ਉਹ ਵੀ ਦੋਨੋਂ ਭੈਣਾਂ ਹੀ ਹੈ ਦੋ ਮੇਰੇ ਕੋਲ ਭੈਣਾਂ ਹੈਗੀ ਹੈ ਦੋ ਭੈਣਾਂ ਦੇ ਦੋ ਭਰਾ ਨੇ ਠੀਕ ਹੈ ਔਰ ਇੱਕ ਹੋਰ ਹੈਗੀ ਹੈ ਲਾਲ ਅੱਛਾ ਉਜ਼ੈਰ ਬਾਈ ਇੱਕ ਹੋਰ ਸਵਾਲ ਜਿਸ ਤਰ੍ਹਾਂ ਕਿ ਕਈ ਇਹਨੇ ਨਾ ਵੁਲਫ ਫੈਕਟਰੀ ਦੇ ਵਿੱਚ ਲੋਕਾਂ ਨੇ ਲਿਖਿਆ ਹੁੰਦਾ ਜਾਂ ਕਈਆਂ ਨੇ ਡਾਕੂਮੈਂਟਰੀ ਚੈਨਲ ਬਣਾਏ ਨੇ ਉਹ ਅਕਸਰ ਕਹਿੰਦੇ ਨੇ ਕਿ ਜਿਸ ਤਰ੍ਹਾਂ ਜੀ ਇਹ ਆਪਣਾ ਨਹੀਂ ਕਰਦਾ ਹੈਗਾ ਇਹ ਆਪਣੀ ਫੈਮਿਲੀ ਨੂੰ ਮੇਟ ਨਹੀਂ ਕਰਦਾ ਜਿਸ ਤਰ੍ਹਾਂ ਮਦਰ 'ਤੇ ਨਹੀਂ ਜਾਂਦਾ ਇਹ ਹਿਟਸ ਲੈ ਕੇ ਆਪਣੀ ਸਿਸਟਰ 'ਤੇ ਨਹੀਂ ਜਾਂਦਾ ਯਾਨੀ ਉਹ ਹੀਟ 'ਤੇ ਵੀ ਹੋਣ 'ਤੇ ਅਸੂਲ ਹੁੰਦੇ ਨਾ ਇਹਨਾਂ ਦੇ ਇਹ ਹਕੀਕਤ ਇਹਨਾਂ ਦੇ ਅਸੂਲ ਹੁੰਦੇ ਹਾਂ ਨਹੀਂ ਜਾਂਦੇ ਨਾ ਤੁਸੀਂ ਕੁੱਤੀਆਂ 'ਚ ਵੀ ਕਰਾ ਲਓ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਾਓਗੇ ਤਾਂ ਅਗਲੀ ਵਾਲੀ ਨਸਲ ਉਹ ਫਿਟਨੈਸ ਲਈ ਨਹੀਂ ਲਾ ਸਕਦੀ ਨਹੀਂ ਲਾ ਸਕਦੀ ਬਿਮਾਰੀਆਂ ਸ਼ਾਰੀਆਂ ਹਰ ਚੀਜ਼ ਆ ਜਾਂਦੀ ਐਸੇ ਗੋਰੇ ਵੀ ਇਸ ਚੀਜ਼ ਨੂੰ ਕਹਿੰਦੇ ਆ ਨਾ ਇੱਥੇ ਤਾਂ ਲੋਕ ਫਰਕ ਨਹੀਂ ਪੈਂਦਾ ਚੱਲ ਯਾਰ ਖੈਰ ਹੈ ਯਾਰ ਆਪਣਾ ਤਜਰਬਾ ਕਰਾਂ ਨਾ ਕਿ ਤੁਹਾਨੂੰ ਜਰਮਨ ਸ਼ੈਫਰਡ ਫੀਮੇਲ ਜਰਮਨ ਸ਼ੈਫਰਡ ਮੇਲ ਆ ਬਰੀਡ ਆਈ ਆ ਉਹ ਵਾਕਈ ਹੋਣਗੇ ਜਰਮਨ ਸ਼ੈਫਰਡ ਹੀ ਉਹ ਇਹ ਨਹੀਂ ਕਿ ਲੈਬਰੇ ਪੈਦਾ ਹੋ ਜਾਣਗੇ ਉਹਦੇ ਵਿੱਚ ਕੀ ਹੋਏਗਾ ਤੁਹਾਡੀ ਗੱਲ ਨਹੀਂ ਸਮਝਣਗੇ ਫੀਮੇਲ ਬੱਚਿਆਂ 'ਚ ਪ੍ਰੋਬਲਮ ਕਰੇਗੀ ਮੇਲ ਬੱਚਿਆਂ 'ਚ ਪ੍ਰੋਬਲਮ ਕਰੇਗਾ ਫਿਰ ਉਹ ਬਦਨਸਲੇ ਬਣਨਗੇ ਕੋਈ ਮਾਲਕ ਨੂੰ ਅਟੈਕ ਕਰਨਗੇ ਤੁਹਾਨੂੰ ਦੱਸਾਂ ਕਿ ਬੇੜੀਆਂ ਦਾ ਕਿ ਪਡਿਗਰੀ ਸ਼ੀਰ ਦਾ ਚੱਕਰ ਤਾਂ ਨਹੀਂ ਹੁੰਦਾ ਨਾ ਜੰਗਲੀ ਜਾਨਵਰ ਇੱਥੇ ਇੰਜ ਕਰਕੇ ਦੌੜੇਗਾ ਤਾਂ ਨਹੀਂ ਹਾਂਜੀ ਤਾਂ ਬਾਕੀ ਗੁਲਟੇਰਾਂ ਦਾ ਵੀ ਨਹੀਂ ਹੁੰਦਾ ਉਹਨਾਂ ਦਾ ਕੰਮ ਕੀ ਹੈ ਸ਼ਿਕਾਰ ਕਰੋ ਡਿਊਟੀ ਕਰੋ ਠੀਕ ਹੈ ਨਾ ਉਸ ਕੰਮ ਵਿੱਚ ਠੋਸ ਹੈਗੇ ਠੋਸ ਨੇ ਲੇਕਿਨ ਜਰਮਨ ਸ਼ੈਪਰਡ ਦੀ ਗੱਲ ਕਰਾਂ ਤਾਂ ਉਹਨਾਂ ਦੀ ਪਡਿਗਰੀ ਸ਼ੀਰ ਹੀ ਚੱਕਰ ਹੁੰਦੀ ਅਗਰ ਤੁਸੀਂ ਭੈਣ ਭਰਾ ਨਾਲ ਕਰਾਓ ਤਾਂ ਐਕਸੈਪਟ ਹੀ ਨਹੀਂ ਕਰਦਾ ਕੈਨਲ ਉਹ ਨਹੀਂ ਕਰਦੇ ਇਸ ਕਰਕੇ ਨਹੀਂ ਨਾ ਕਰਦੇ ਕੋਈ ਵਜ੍ਹਾ ਹੀ ਇਸੇ ਤਰ੍ਹਾਂ ਹੀ ਉਹ ਕਹਿੰਦੇ ਕਿ ਪੂਰੀ ਦੁਨੀਆ ਚੀਜ਼ ਨੂੰ ਹਾਂਜੀ ਬਲੱਡ ਲਾਈਨ ਵੀ ਦੇਖ ਲਈ ਹਾਂਜੀ ਕੀ ਵਜ੍ਹਾ ਹੈ ਇਸੇ ਤਰ੍ਹਾਂ ਹੀ ਕਿ ਉਹ ਮਤਲਬ ਸਾਡੇ ਇੱਥੇ ਚਲੋ ਕਹਿੰਦੇ ਕਿ ਜੋੜਾ ਲਿਆ ਤੇ ਗਾਂ ਨਾਲ ਬੱਚੇ ਕਰਵਾ ਲਈਏ ਐਸ ਨਹੀਂ ਹੈ ਅੱਛਾ ਇਹ ਵੀ ਆਪਣਾ ਇੱਕ ਸਵਾਲ ਕਲੀਅਰ ਹੋ ਗਿਆ ਕਿ ਵਾਕਈ ਹੀ ਇਹ ਨਹੀਂ ਕਰਦੇ ਦੂਸਰੀ ਗੱਲ ਇਹ ਕਿ ਮੈਂ ਰੱਖਿਆ ਤਕਰੀਬਨ 1.5 ਸਾਲ ਤੱਕ ਰੋਮੀ ਹੋ ਉਹ ਅਡਲਟ ਨਹੀਂ ਹੋਇਆ ਉਦੋਂ ਤੱਕ ਅਜੇ ਤੱਕ ਉਹ ਜਵਾਨ ਨਹੀਂ ਸੀ ਹੋਇਆ ਹੈਗਾ ਇਹਦੀ ਜਵਾਨੀ ਦੀ ਉਮਰ ਕੀ ਹੈ ਕਿੰਨੀ ਕੁ ਦੇਰ 'ਚ ਜਵਾਨ ਹੋ ਜਾਂਦਾ ਕਿ ਨੈਕਸਟ ਮੈਚਿਓਰਿਟੀ ਇਹਨਾਂ ਦੀ ਘੱਟ ਤੋਂ ਘੱਟ 2 ਸਾਲ ਜੋ ਹੈ ਫਿਰ ਇਹਦੀ ਪੂਰੀ ਮੈਚਿਓਰਿਟੀ ਬਾਡੀ 'ਚ ਵੀ ਇਹ ਜਿਸ ਤਰ੍ਹਾਂ ਟੰਗ ਉਠਾ ਕੇ ਕਰਦੇ ਉਸੇ ਤਰ੍ਹਾਂ ਹੀ ਫਿਰ ਦੋ ਸਾਲ
ਇੱਕ ਬੇੜੀਆ ਦੂਸਰੇ ਬੇੜੀ ਨੂੰ ਕਹਿੰਦਾ ਕਿ ਮੈਂ ਸ਼ਿਕਾਰ ਫਰਜ਼ ਕਰੋ ਇੱਕ ਆਦਾ ਹਾਂਜੀ ਇੱਕ ਮੈਂ ਸ਼ਿਕਾਰ ਨੂੰ ਵੇਖ ਲੈਤਾ ਤੁਸੀਂ ਇਕੱਠੇ ਹੋ ਜਾ ਅਸੀਂ ਫੜੀਏ ਬਣਾ ਕੇ ਜਾ ਕੇ ਫੜੀਏ ਤੋ ਇੱਥੇ ਤਾਂ ਕੋਈ ਨਹੀਂ ਚੀਜ਼ ਫੜਨੇ ਵਾਲੀ ਇੱਥੇ ਤਾਂ ਲੱਭਿਆ ਪੱਕਾ ਪੱਕਾ ਲੱਭ ਜਾਣਾ ਆ ਜਾਣੀ ਖੇਡਣੇ ਵੇਲੇ ਆਰਾਮ ਕਰਨ ਦੀ ਜਗ੍ਹਾ ਹੈਗੀ ਇੱਥੇ ਜਿਹੜੀ ਡਿਊਟੀ ਹੈਗੀ ਯਾਨੀ ਹੋਲਿੰਗ ਆਪਣੀ ਮੌਜ ਨਾ ਕਰੇ ਤੇ ਕਰੇ ਨਹੀਂ ਤੇ ਮੌਜ ਨਾ ਨਹੀਂ ਕਰਦਾ ਕਿ ਹਮੇਸ਼ਾ ਕੋ ਵਜ੍ਹਾ ਹੁੰਦੀ ਹੈ ਸਭ ਤੋਂ ਜ਼ਿਆਦਾ ਯਾਨੀ ਆਪਣੇ ਗਰੁੱਪ ਚ ਅਲਰਟ ਕਰਦਾ ਇਸ ਵਜ੍ਹਾ ਨਾਲ ਕਰਦੇ ਜਾਂ ਮੀਟਿੰਗ ਦੇ ਟਾਈਮ ਜੋ ਹੈ ਨਾ ਕੁੱਤੀ ਨੂੰ ਬੁਲਾਉਣੇ ਵਾਸਤੇ ਜਾਂ ਮਾਦੀ ਨੂੰ ਬੁਲਾਉਣੇ ਵਾਸਤੇ ਜਾਂ ਮਾਦੀ ਮਨਾਰ ਨੂੰ ਬੁਲਾਉਣ ਵਾਸਤੇ ਕਰਦੇ ਇੱਥੇ ਤਾਂ ਮਾਦੀਆਂ ਸਾਰੇ ਇਕੱਠੇ ਹੈਗੇ ਤੋ ਮਿਲ ਜਾਂਦੀ ਹੈ ਜੋ ਵੀ ਹੈ ਸਹੀ ਹੈ ਬਣਾ ਬਣਾਇਆ ਪਲੇਟ ਇਸ ਤੋਂ ਫਿਰ ਉਹ ਵਾਲਾ ਕੰਮ ਕਿਹੜੀ ਲੋੜ ਹੈ ਨਾ ਮਾਰ ਮਾਰ ਕਰਨੀ ਪੈਂਦੀ ਨਾ ਸਹੀ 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 ਉਹ ਚੀਜ਼ ਤੇ ਕੁਝ ਸਵਾਲ ਆਪਣੇ ਜਿਹੜੇ ਕਲੀਅਰ ਹੋ ਗਏ ਨੇ ਤੇ ਇਹ ਐਂਡ ਲਾਸਟ ਇੱਕ ਸਵਾਲ ਆਪਣਾ ਜ਼ਹਿਰ ਭਾਈ ਸਿਕਿਉਰਿਟੀ ਦੇ ਲਿਹਾਜ਼ ਨਾਲ ਜਿਸ ਤਰ੍ਹਾਂ ਤੁਸੀਂ ਹੁਣ ਆਪਣਾ ਇਹਨਾਂ ਨੂੰ ਪੂਰਾ ਇੱਕ ਜ਼ੂ ਬਣਾ ਕੇ ਦਿੱਤਾ ਹੈ ਕਹਿ ਲਓ ਕਿ ਪੂਰਾ ਵਾਕਈ ਇਹਨਾਂ ਨੂੰ ਇੱਕ ਫੋਰੈਸਟ ਦਾ ਮਾਹੌਲ ਮਿਲਿਆ ਦੋਸਤੋ ਇੰਝ ਹੀ ਲੱਗ ਰਿਹਾ ਕਿ ਜਿਸ ਤਰ੍ਹਾਂ ਆਪਣੇ ਜੰਗਲ 'ਚ ਰਹਿ ਰਹੇ ਨੇ ਅਤੇ ਅਸੀਂ ਇਸ ਟਾਈਮ ਉਹਨਾਂ ਦੀ ਪ੍ਰਾਪਰਟੀ ਦੇ ਅੰਦਰ ਖੜ੍ਹੇ ਹੋਏ ਹਾਂ ਉਹ ਇਸ ਕਰਕੇ ਗੁਜ਼ੈਰ ਭਾਈ ਸਾਡੇ ਨਾਲ ਆ ਉਹਨਾਂ ਨੇ ਕਿਹਾ ਨਹੀਂ ਜੀ ਮਾਲਕ ਨਾਲ ਆ ਤਾਂ ਸਾਰੀ ਗੱਲ ਆ ਕੋਈ ਬੰਦਾ ਆਪਣਾ ਹੀ ਹੋਣਾ ਅਤੇ ਜੇ ਕੋਈ ਸਿਕਿਉਰਿਟੀ ਲਿਹਾਜ਼ ਸੇ ਬਾਹਰੋਂ ਬੰਦਾ ਇੰਝ ਕਰਕੇ ਤੋਂ ਨਹੀਂ ਅੰਦਰ ਆ ਸਕਦਾ ਨਹੀਂ ਵੈਸੇ ਕਰਾਂ ਬਾਤ ਕਿ ਅਗਰ ਜੇ ਇੱਧਰ ਸੇ ਆਏ ਦੀਵਾਰ ਸੇ ਫਲਾਂ ਕੇ ਜਿੱਦਾਂ ਤਾਂ ਕੀ ਸੀਨ ਹੈ ਕੋ ਮਤਲਬ ਬਣੇਗਾ ਜਾਂ ਕੋਈ ਉਪਰਾ ਬੰਦਾ ਵੇਖ ਲੈਣ ਸਭ ਤੋਂ ਪਹਿਲੀ ਗੱਲ ਹੈ ਮੈਂ ਸੇਫਟੀ ਇਸ ਤਰ੍ਹਾਂ ਕੀਤੀ ਹੈ ਕਿ ਤੁਸੀਂ ਪੂਰੀਆਂ ਜੰਗਲੇ ਵੇਖੋ ਦੇਖੇ ਨੇ ਬਿਲਕੁਲ ਮਜ਼ਬੂਤ ਜੰਗਲੇ ਨੇ ਉੱਤੇ ਮੈਂ ਇੰਝ ਕਰਕੇ ਟੇੜਾ 45 ਡਿਗਰੀ ਦਾ ਸਰੀਆ ਬੰਦਾ ਹੈਗਾ ਠੀਕ ਹੈ ਨਾ ਇਹਦੀ ਵਜ੍ਹਾ ਹੈ ਕਿ ਜਦੋਂ ਇਹ ਚੜ ਜਾਂਦੇ ਉੱਥੇ ਜਾ ਕੇ ਨਾ ਫਸ ਜਾਂਦੇ ਇਹਨਾਂ ਕੋਲ ਟੱਪ ਨਹੀਂ ਹੁੰਦਾ ਤੁਸੀਂ ਇੱਕ ਦਿਨ ਵੀਡੀਓ ਭੇਜੀ ਸੀ ਜਦੋਂ ਤੁਹਾਡੀ ਕਮਰ ਫੀਮੇਲ ਬਾਹਰ ਨਿਕਲ ਆਈ ਸੀ ਇੱਕਦਮ ਉਹ ਨਿਕਲ ਆਉਂਦੀ ਹੈ ਤੋ ਇਸ ਤਰੀਕੇ ਨਾਲ ਇੰਜ ਕੀਤਾ ਕਿ ਬਾਹਰ ਨਾ ਆ ਜਾਏ ਕਿ ਯਾਰ ਅੱਲਾ ਨਾ ਕਰੇ ਕਿਸੇ ਬਾਹਰ ਵਾਲੇ ਬੰਦੇ ਨੂੰ ਨੁਕਸਾਨ ਹੋ ਜਾਏ ਜਾਂ ਇਸ ਤਰ੍ਹਾਂ ਕੋਈ ਚੀਜ਼ ਹੋ ਜਾਏ ਇਹਨ ਵੈਸੇ ਇਹ ਅਟੈਕ ਕਰਨ ਦੇ ਵਿੱਚ ਯਾਨੀ ਪੂਰੇ ਪੂਰਾ ਕੰਮ ਕਰਦਾ ਅਗਰ ਤੁਸੀਂ ਮੇਰੇ ਬਗੈਰ ਆਂ ਤੁਹਾਨੂੰ ਆਪੇ ਹੀ ਪਤਾ ਚੱਲ ਜਾਂਦਾ ਬਿਲਕੁਲ ਸਹੀ ਬਾਤ ਕੰਮ ਹੁੰਦਾ ਕੀ ਹੈ ਹੁੰਦਾ ਕੀ ਠੀਕ ਹੈ ਯਾਨੀ ਕੋ ਫਾਰਮ ਹਾਊਸ ਤੇ ਰੱਖੇ ਇਹਨਾਂ ਨੂੰ ਖੁੱਲਾ ਛੱਡੇ ਲੇਕਿਨ ਇੱਕ ਗੱਲ ਤੁਸੀਂ ਯਾਦ ਰੱਖੋ ਕਿ ਅਟੈਕ ਤਾਂ ਕਰਦੇ ਹੀ ਹੈ ਤਾਕਤ ਵੀ ਹੈ ਸਾਰਾ ਕੁਝ ਹੈ ਲੇਕਿਨ ਮੂਡੀ ਹੈਗੇ ਥੋੜੇ ਜਿਹੇ ਯਾਨੀ ਕਿ ਇੱਕ ਗਾਰਡ ਵਾਸਤੇ ਮੈਂ ਕਹਿੰਦਾ ਬਿਹਤਰ ਹੈਗਾ ਥੋੜੀ ਜਿਹੀ ਘੱਟ ਤਾਕਤ ਦਾ ਗੁੱਟੇ ਰੱਖ ਲਓ ਲੇਕਿਨ ਤੁਸੀਂ ਬਟਨ ਦਬਾਓ ਤਾਂ ਤੁਹਾਡੀ ਕੈਨ ਕਹਿਣ ਤੇ ਅੱਗੇ ਜਾ ਤੂੰ ਵਾਪਸ ਵੀ ਆਏ ਐ ਨਾ ਹੋ ਕੇ ਅੱਗੇ ਚਲੇ ਜਾ ਵਾਪਸ ਤੁਸੀਂ ਬੁਲਾਉਂਦੇ ਰਹੋ ਤਾਂ ਉਹ ਲੱਗਾ ਹੀ ਹੈਗਾ ਉੱਥੇ ਡੋਰਾ ਹੀ ਲੱਗਾ ਹੋਵੇ ਕਿਤੇ ਕੰਨਾਂ ਤੋਂ ਹਾਂ ਨਹੀਂ ਨਹੀਂ ਸਹੀ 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 ਅਤੇ ਦੋਸਤੋ ਮਜ਼ਾ ਆਇਆ ਦੋਸਤਾਂ ਨੇ ਇੰਜੋਏ ਕੀਤਾ ਕਿ ਕੈਸਾ ਉਜ਼ੈਰ ਬਾਈ ਨੇ ਆਪਣੇ ਸ਼ੌਕ ਦੀ ਖਾਤਰ ਦੇਖੋ ਆਪਣੇ ਲੋਨ ਨੂੰ ਉਹਨਾਂ ਨੇ ਅਲੱਗ ਲੋਕਾਂ ਨੂੰ ਲੋਨ ਬੜਾ ਪਿਆਰਾ ਹੁੰਦਾ ਉਹਨੂੰ ਸ਼ੌਕ ਪਿਆਰਾ ਉਹਨਾਂ ਨੂੰ ਇੱਕ ਐਸਾ ਜ਼ੂ ਦਾ ਟਾਈਪ ਉਹਨਾਂ ਨੇ ਆਪਣਾ ਫੋਰੈਸਟ ਬਣਾਇਆ ਦੇਖੋ ਐਸਾ ਮਾਹੌਲ ਦਿੱਤਾ ਕਿ ਨੈਚੁਰਲ ਲੱਗੇ ਉਹਨਾਂ ਨੂੰ ਇਹ ਨਾ ਲੱਗੇ ਕਿ ਯਾਰ ਅਸੀਂ ਆਪਣਾ ਇਨਸ਼ਾਅੱਲਾ ਤਾਲਾ ਵੈਸੇ ਹੀ ਗੱਲ ਮੈਂ ਆਖਰੀ ਕਰਨਾ ਚਾਹ ਰਹਾ ਹਾਂ ਅਗਰ ਮੇਰਾ ਕੋਈ ਫੈਸਲਾ ਬਾਅਦ ਚੱਕਰ ਲਗਾ ਇਨਸ਼ਾਅੱਲਾ ਤੁਹਾਡੀ ਅੰਮੀ ਦੀ ਕਬਰ ਤੇ ਮੈਂ ਆਵਾਂਗਾ ਜਜ਼ਾਕੱਲਾ ਬਹੁਤ ਸ਼ੁਕਰੀਆ ਜਨਾਬ ਜ਼ੈਰ ਭਾਈ ਤੁਹਾਡੀ ਮੁਹੱਬਤ ਹੈ ਸਭ ਤੋਂ ਜ਼ਰੂਰੀ ਚੀਜ਼ ਹੈ ਠੀਕ ਹੈ ਜੀ ਇਨਸ਼ਾਅੱਲਾ ਤਾਲਾ ਬਾਕੀ ਚੀਜ਼ ਮੋਸਟ ਵੈਲਕਮ ਠੀਕ ਹੈ ਨਾ ਅਗਰ ਕੋਈ ਇਨਸ਼ਾਅੱਲਾ ਤਾਲਾ ਵੈਸੇ ਮੇਰੇ ਇੱਕ ਦੋ ਕੰਮ ਹੈ ਤੋਂ ਚੱਕਰ ਨਹੀਂ ਲੱਗ ਰਹੇ ਨੇ ਤੁਹਾਨੂੰ ਮੈਂ ਉੱਥੇ ਆ ਕੇ ਇਹ ਕੰਮ ਜ਼ਰੂਰ ਕਰਨਾ ਚਲੋ ਅੱਲਾ ਪਾਕ ਤੁਹਾਨੂੰ ਤੰਦਰੁਸਤੀ ਦੇਵੇ ਜਨਾਬ ਤੁਸੀਂ ਦੁਆ ਕਰਦੇ ਹੋ ਯਾਦ ਕਰਦੇ ਹੋ ਮੁਹੱਬਤ ਕਰਦੇ ਹੋ ਦੇਖੋ ਜੀ ਇਹ ਵੀ ਮਾਂ ਬਾਪ ਦੀ ਨਾ ਹਾਂਜੀ ਚੀਜ਼ ਹੀ ਹੋਰ ਇਸੇ ਤਰ੍ਹਾਂ ਹੀ ਕੋਈ ਚਾਸ ਨਹੀਂ ਹੈ ਬਿਲਕੁਲ ਇਹਨਾਂ ਦੀ ਚਾਸੀ ਕਿਸੇ ਸ਼ਾਇਦ ਹੀ ਨਹੀਂ ਹੈਗੀ ਇਹਨਾਂ ਦਾ ਪਿਆਰ ਲਾਡ ਬੰਦਾ ਜਿੱਥੇ ਮਰਜ਼ੀ ਚੱਲ ਜਾਵੇ ਨਾ ਉਹ ਮਾਂ ਬਾਪ ਮਾਂ ਬਾਪ ਮਾਂ ਮਾਂ ਹੀ ਹੁੰਦੀ ਹੈ ਜਿਹੜੇ ਜਿਹਨੇ ਢਿੱਡੋ ਜੰਮਿਆ ਹੋਵੇ ਨਾ ਉਹ ਉਹਨਾਂ ਨਾਲ ਦਾ ਕੋਈ ਨਹੀਂ ਬਣ ਸਕਦਾ ਹੈਗਾ ਚਾਹੇ ਜਿਸ ਤਰ੍ਹਾਂ ਦੀ ਮਰਜ਼ੀ ਹੋਵੇ ਅੱਛੀ ਹੋਵੇ ਬੁਰੀ ਹੋਵੇ ਬਿਲਕੁਲ ਕਿਸੇ ਤਰ੍ਹਾਂ ਦੀ ਵੀ ਹੋਵੇ ਨਾ ਉਹਦੀ ਜਗ੍ਹਾ ਕਦੇ ਵੀ ਕੋਈ ਨਹੀਂ ਲੈ ਸਕਦਾ ਤੇ ਦੁਆ ਕਿ ਅੱਲਾ ਤਾਲਾ ਉਹਨਾਂ ਨੂੰ ਜੰਨਤ ਉਲ ਫਿਰਦੌਸ ਆਲਾ ਮੁਕਾਮ ਅਤਾ ਫਰਮਾਏ ਤੇ ਬੜੀ ਖੁਸ਼ੀ ਹੋਈ ਉਜ਼ੈਰ ਭਾਈ ਤੁਹਾਨੂੰ ਮਿਲ ਕੇ ਅਜ਼ਾਨਾਂ ਦਾ ਟਾਈਮ ਹੋ ਗਿਆ ਦੋਸਤੋ ਲਾਈਕ ਕਰਿਓ ਕਮੈਂਟ ਕਰਕੇ ਦੱਸਿਓ ਕਿ ਅੱਜ ਆਪਣੇ ਸੀਨੀਅਰ ਆਪਣੇ ਉਸਤਾਦ ਮੋਹਤਰਮ ਨਾਲ ਮਿਲੇ ਆ ਤੇ ਇਹਨਾਂ ਦੀਆਂ ਗੱਲਾਂ ਤੁਹਾਨੂੰ ਕੈਸੀਆਂ ਲੱਗੀਆਂ ਨੇ ਇਨਸ਼ਾਅੱਲਾ ਤਾਲਾ ਨੈਕਸਟ ਕਿਤੇ ਚੱਕਰ ਲੱਗਾ ਡਿਟੇਲ ਨਾਲ ਜਾਂ ਕੋਈ ਨਈ ਚੀਜ਼ ਦੀ ਐਂਟਰੀ ਆਈ ਤਾਂ ਤੁਹਾਨੂੰ ਉਹ ਵੀ ਦੋਸਤੋ ਚੈੱਕ ਕਰਵਾਵਾਂਗੇ ਇਜਾਜ਼ਤ ਦਿਓ ਮਿਲਾਂਗੇ ਨਵੀਂ ਵੀਡੀਓ ਨਾਲ ਫਿਰ ਅੱਲਾ ਹਾਫਿਜ਼।